हाँ जी दोस्तों स्वागत है अज के ब्लॉग के अज ही दरबार साहब अमृतसर पहुँच गए हैं तो अज के ब्लॉग के ना अभी तुम्हें दरबार साहब की सारी हिस्ट्री दस देनी है कि दरबार साहब से किन्नी बारी अटैक होया क्योंकि तुम दरबार साहब आते हो पर इस वीडियो वेखन तो बाद जो नजरिया होएगा जी श्रद्धा होगी वध जाएगी तो इस वीडियो में एंड तक देखियो अभी तुम ये भी दसना कि दरबार साहब के ऊपर किन्ने अटैक होए हैं कि कितने वालों अटैक किए गए हैं जी अज की इमारत दरबार साहब से बनी हुई है ये कि वालों बनाई गई थी जी गुरु साहब के टाइम से इमारत बनाई थी वो किन्ने ढाटे की की दरबार साहब की एंट्री वास्ते ना गुरु साहब ने चार गेट बनाए थे ये पिछे भी कारण सगा क्योंकि इस तो पहला सिखा के कोई भी वड्डा यहोजा अदारा नहीं मतलब यहोजा कोई भी सिखा का अपना धार्मिक स्थान नहीं जोड़े मंदिर से इतने उन्होंने पूर्व के पश्चिम वाले पास गेट होंगे सके तो गुरु साहब ने आ जो गेट बनाए थे ना ये चारों पास दरबार साहब के चार गेट ने जे 75% संगत आती है वह इस गेट थाने अंदर जाती है तो बाकी की संगत जो वक् गेटा ने उन्होंने वालों जाती है तो हूँ आप चलते हैं अंदर तुम अंदर जाके सारा घुमाने वाले तुम्हें हिस्ट्री दसते हैं अज नवा साल है नवे साल के संगत दूरों नेड़ो और गुरुद्वारा साहब नमस्कार होने वास्ते आ रहे हैं तो पवित्र स्थान जो वेख रहे हो ये जी आइडिया गुरु अमरदास महाराज का आइडिया से वसाण का तो अगे जाके गुरु रामदास महाराज ने इस आइडिया पर काम किया तो उन्होंने ही सरोवर की खुदाई कराई सी दरबार साहब की इमारत जी सरोवर के बनी हुई है पंजवें पातशाह गुरु अर्जन देव महाराज ने इस इमारत का काम कराया इस जगह के उपर पहली बारी आदि ग्रंथ साहब की संपादना होंगी है इसी जगह पर बाबा बुढ़ा जी ने पहला ग्रंथ ही थापा जाता तो इतने गुरु ग्रंथ साहब का प्रकाश सब तो पहली बारी होंदा तो इस जगह के उपर गुरु अर्जन देव महाराज भगतों की बाणी गुरु ग्रंथ साहब दर्ज करते हैं जो तुम पिछले अकाल तख्त साहब देख रहे हो यदि सारी छेवें पातशाह श्री गुरु हरगोबिंद महाराज जी ने कराई सी हाँ वेखो दरबार साहब के ना चार गेट ने तो यदा जरा एक कारण से पिछले गुरु साहब ने कहा भी जात पात भेदभाव रंग नसल कोई भी धर्म का बंदा कोई भी जात का बंदा कोई भी नसल का बंदा अगर गुरुद्वारे में आता तो उन्होंने कोई मनाही नहीं है दुख भंजनी बेरी के बिल्कुल नाल थड़ा साहब बनया हुआ इस जगह के उपर बैठ के ही गुरु रामदास महाराज ने सरोवर टक लाया से सरोवर की उसारी शुरू की सी तो इस जगह के उपर बह के गुरु अर्जन देव पातशाह जी ने दरबार साहब की इमारत पक्की कराई है तो सरोवर पक्का कराया तो ये मैं थोड़ा भी दस दिना कि दरबार साहब की जी नींह सी वह गुरु साहब ने साईं मियाँ मीर को रखवाई हूँ आप चलते हैं बूंगा रामगढ़िया वाली साइड से तुम्हें बूंगा रामगढ़ी का इतिहास दसांगे बूंगा रामगढ़ी का इतिहास ना तुम एक गुरसिख बच्चा दसेगा इनू सारी हिस्ट्री बारे नॉलेज हैगी है तो आपां नूं भी जिहड़े अपने बच्चे ने सानूं भी एवें उन्हां नूं इतिहास दसना चाहिए ताकि आने वाले टाइम तक वह याद रखना सो 1762 ईस्वी जो अहमद शाह अब्दाली ने दरबार साहब के उपर हमला किया तो रामगढ़िया मिसल के सरदार सरदार जस्सा सिंह रामगढ़िया ने अंदर यह रामगढ़िया बूंगा बनवाया ताकि इहोजे अचनचेत हमलों तो बचा किया जा सके हाँ जी यह बूंगा रामगढ़ी का इतिहास तुसी ना थले परिक्रमा विचों लंघ जाने हो इत्थे उपर भी आया करो यह बूंगा रामगढ़िया है जदों जस्सा सिंह रामगढ़िया ने दिल्ली के उपर राज किया सीगा ते ओह लाल किले का पत्थर पट के इत्थे लियाए सी निशानी के तौर पर भी साडा इस जगह साडा दिल्ली के उपर राज सीगा ते उस चीज़ नूं दर्शांदा है जदों गुरु अर्जन देव जी नूं शहीद किया गया उस तों बाद छेवें गुरु हरगोबिंद साहब ने एक फैसला कर लिया सीगा कि असीं हुण एक फौज तैयार करनी है जिहड़ी अस्त्र विच ते शस्त्र विच पूरी कायम होवे ते उस तो बाद फिर गुरु साहब ने मीरी पीरी दी कृपाना अपना के एक फौज तैयार की सी ते इस जगह के उपर गुरु साहब सिखलाई भी दिंदे हुंदे सीगे ते इस जगह के उपर श्री गुरु हरगोबिंद महाराज ने पहली जिहड़ी सिख फौज सीगी उह तैयार की सी जिहदे विच दूरों दूरों जिहड़े नौजवान सीगे उह श्री गुरु हरगोबिंद पातशाह जी कोल सिख बनन वास्ते आंदे हुंदे सीगे छेवें पातशाह श्री गुरु हरगोबिंद जी इस स्थान का प्रबंध काफ़ी टाइम संभालदे ने फिर उस तो बाद पृथ्वी चंद ने अपना एक अलग धर्म चलाया होंदा उन्हां दे नाल अनबन रहन करके गुरु साहब इस स्थान तो चल जाते हैं तो फिर उस तो बाद गुरु साहब कीरतपुर साहब वसा लैंदे ने यार दरबार साहब के उपर ना एक बार नहीं कई बार हमले हुए ने 8 तो 10 बार इतिहास आता कि दरबार साहब से हमले हुए ने एक हमला जिहड़ा पहला होंदा उह छेवें पातशाह दे टाइम ते होंदा जदों मुगल फौजां आ के दरबार साहब ते हमला कर दिंदियां ने ते मैं तुहानू इह वी दस दिंदा कि गुरु तेग बहादुर साहब दरबार साहब आंदे ने पर उन्हां नूं अंदर नहीं आण दित्ता जांदा क्योंकि पृथ्वी चंद दे वारसां वल्लों दी दरबार साहब ते कब्जा कीता हुंदा ते चारों इहदे गेट बंद कर दिंदे ने ते गुरु साहब फिर उत्थों दी चल जांदे ने 1699 तों बाद जदों गुरु साहब खंडे बाटे दी पोल छकांदे ने उस तों बाद फिर जिहड़े सिख हुंदे ने गुरु साहब नूं बेनती करदे ने भी हुण तुसीं दरबार साहब दा प्रबंध चाहीदा
ਤੇ ਉਸ ਤੋਂ ਬਾਅਦ ਫਿਰ ਭਾਈ ਮਨੀ ਸਿੰਘ ਨੂੰ ਤੇ ਨਾਲ ਹੋਰ ਸਿੰਘਾਂ ਨੂੰ ਗੁਰੂ ਸਾਹਿਬ ਦਰਬਾਰ ਸਾਹਿਬ ਦਾ ਪ੍ਰਬੰਧ ਲੈਣ ਵਾਸਤੇ ਭੇਜਦੇ ਨੇ। ਆਹ ਪੱਥਰ ਜਿਹੜਾ ਤੁਸੀਂ ਵੇਖ ਰਹੇ ਹੋ ਜੱਸਾ ਸਿੰਘ ਰਾਮਗੜੀਏ ਵੱਲੋਂ ਜਦੋਂ ਉਹਨਾਂ ਨੇ ਦਿੱਲੀ ਦੇ ਉੱਪਰ ਅਟੈਕ ਕੀਤਾ ਸੀਗਾ ਤੇ ਉੱਥੋਂ ਫਿਰ ਇਹ ਇੱਥੇ ਲੈ ਆਏ ਸੀਗੇ ਨਿਸ਼ਾਨੀ ਦੇ ਤੌਰ ਤੇ। ਇਹ ਜਿਹੜਾ ਤਖ਼ਤ ਹੈ ਇਹਨੂੰ ਫਾਸੀ ਵਿੱਚ ਤਖ਼ਤੇ ਤਾਊਸ ਕਿਹਾ ਜਾਂਦਾ ਹੈ। ਇਹ ਜੱਸਾ ਸਿੰਘ ਰਾਮਗੜੀਆਂ ਵੱਲੋਂ ਪੱਟ ਕੇ ਇੱਥੇ ਲੈ ਕੇ ਆ ਜਾਂਦਾ ਸੀ। ਇਹਦਾ ਮਤਲਬ ਸੀ ਕਿ ਹੁਣ ਦਿੱਲੀ 'ਤੇ ਹੁਣ ਕੋਈ ਵੀ ਰਾਜਾ ਨਹੀਂ ਬੈਠੇਗਾ, ਮਤਲਬ ਦਿੱਲੀ ਦਾ ਜਿਹੜਾ ਤਖ਼ਤ ਹੈ ਉਹ ਹੁਣ ਤਬਾਹ ਹੋ ਚੁੱਕਿਆ ਹੈ। ਅਤੇ ਬਣੀ ਹੋਈ ਆ ਜਦੋਂ ਮਿਸਲਾਂ ਦਾ ਟਾਈਮ ਹੁੰਦਾ ਸੀਗਾ ਤਾਂ ਮਿਸਲਾਂ ਦਰਬਾਰ ਸਾਹਿਬ ਦੇ ਉੱਪਰ ਜਿਹੜੇ ਅਟੈਕ ਹੁੰਦੇ ਸੀਗੇ ਉਹਨਾਂ ਅਟੈਕ ਨੂੰ ਰੋਕਣ ਵਾਸਤੇ ਮਿਸਲਾਂ ਜਿਹੜੀਆਂ ਸੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਇੱਕ ਇਮਾਰਤ ਬਣਾਇਆ ਕਰਦੀਆਂ ਸੀ ਕਿ ਉਹਨਾਂ 'ਤੇ ਜਿਹੜੇ ਅਟੈਕ ਨੇ ਉਹ ਹੋ ਰਹੇ ਨੇ ਉਹ ਰੋਕੇ ਜਾਣ। ਦੋਸਤੋ ਜਦੋਂ ਨਵਾਬ ਕਪੂਰ ਸਿੰਘ ਨੂੰ ਨਵਾਬੀ ਭੇਟ ਕੀਤੀ ਗਈ ਸੀਗੀ, ਨਵਾਬ ਬਣ ਗਏ ਸੀਗੇ, 2 ਸਾਲ ਜਿਹੜਾ ਪ੍ਰਬੰਧ ਸੀ ਦਰਬਾਰ ਸਾਹਿਬ ਦਾ ਬਹੁਤ ਵਧੀਆ ਰਿਹਾ। ਗੁਰੂ ਸਾਹਿਬ ਦੇ ਟਾਈਮ 'ਤੇ ਜਿਵੇਂ ਰੌਣਕਾਂ ਲੱਗਦੀਆਂ ਸੀਗੀਆਂ ਉਵੇਂ ਇੱਥੇ ਰੌਣਕਾਂ ਲੱਗਣ ਲੱਗ ਗਈਆਂ ਅਤੇ ਕੁਝ ਕੁ ਐਵੇਂ ਦੇ ਕਾਰਨ ਹੋ ਗਏ ਸੀਗੇ ਕਿ 2 ਸਾਲ ਬਾਅਦ ਹੀ ਉਹਨਾਂ ਜਿਹੜਾ ਸਮਝੌਤਾ ਸੀਗਾ ਉਹ ਜ਼ਕਰੀਆ ਖਾਨ ਨਾਲ ਟੁੱਟ ਗਿਆ ਸੀਗਾ ਅਤੇ ਉਸ ਤੋਂ ਬਾਅਦ ਫਿਰ ਜ਼ਕਰੀਆ ਖਾਨ ਨੇ ਮੱਸਾ ਰੰਗੜ ਨੂੰ ਇੱਥੇ ਦਾ ਕੋਤਵਾਲ ਸਥਾਪਿਤ ਕਰ ਦਿੱਤਾ ਸੀਗਾ। ਅਤੇ ਮੱਸਾ ਰੰਗੜ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਮੱਸਾ ਰੰਗੜ ਨੇ ਦਰਬਾਰ ਸਾਹਿਬ ਦਾ ਜਿਹੜਾ ਸਰੋਵਰ ਸੀਗਾ ਉਹ ਸਾਰਾ ਪੂਰ ਦਿੱਤਾ ਸੀਗਾ ਅਤੇ ਉੱਥੇ ਉਹ ਰੰਗਰਲੀਆਂ ਮਨਾਉਣ ਲੱਗ ਗਿਆ ਸੀਗਾ। ਮਤਲਬ ਇਸ ਤਰੀਕੇ ਨਾਲ ਉਹਨੇ ਦਰਬਾਰ ਸਾਹਿਬ ਦਾ ਜਿਹੜਾ ਸਾਡਾ ਪਵਿੱਤਰ ਸਥਾਨ ਸੀਗਾ ਉਹਦਾ ਮਿਸਯੂਜ਼ ਕੀਤਾ ਅਤੇ ਉਸ ਤੋਂ ਬਾਅਦ ਫਿਰ ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਨੇ ਇੱਥੇ ਆ ਕੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਜਦੋਂ ਦਰਬਾਰ ਸਾਹਿਬ ਦਾ ਸਰੋਵਰ ਮੱਸੇ ਰੰਗੜ ਵੱਲੋਂ ਪੂਰਤਾ ਗਿਆ ਸੀਗਾ ਤਾਂ ਸਿੱਖਾਂ ਨੇ ਕਿੰਨੀ ਮਿਹਨਤ ਦੇ ਨਾਲ ਇਹਦੀ ਦੁਬਾਰਾ ਉਸਾਰੀ ਕਰਾਈ ਸੀਗੀ ਅਤੇ ਸਿੱਖ ਇੱਕਜੁੱਟ ਹੋ ਜਾਂਦੇ ਨੇ ਅਤੇ ਉਸ ਤੋਂ ਬਾਅਦ ਫਿਰ ਜਿਹੜਾ ਮਤਲਬ ਵਧੀਆ ਬੜਾ ਵਧੀਆ ਸਮਾਂ ਨਿਕਲਦਾ ਗੁਰੂ ਸਾਹਿਬ ਦਾ ਟਾਈਮ ਜਿਵੇਂ ਸਮਾਂ ਰਹਿੰਦਾ ਸੀਗਾ ਉਵੇਂ ਇੱਥੇ ਦੁਬਾਰਾ ਰੌਣਕਾਂ ਲੱਗਣ ਲੱਗਦੀਆਂ ਨੇ ਅਤੇ ਕੁਛ ਸਮਾਂ ਬਾਅਦ ਕੀ ਹੁੰਦਾ ਕਿ ਅਹਿਮਦ ਸ਼ਾਹ ਦੁਰਾਨੀ ਜਿਹੜਾ ਹੁੰਦਾ ਉਹ ਦਰਬਾਰ ਸਾਹਿਬ 'ਤੇ ਫਿਰ ਅਟੈਕ ਕਰਦਾ। ਅਹਿਮਦ ਸ਼ਾਹ ਦੁਰਾਨੀ ਜਦੋਂ ਅਟੈਕ ਕਰਦਾ ਤਾਂ ਦਰਬਾਰ ਸਾਹਿਬ ਦੀ ਇਮਾਰਤ ਨੂੰ ਤੋਪ ਦੇ ਨਾਲ ਢਾ ਦਿੰਦਾ ਅਤੇ ਵੇਖੋ ਕਿੰਨੀ ਜ਼ਿਆਦਾ ਮਤਲਬ ਦੁੱਖ ਵਾਲੀ ਗੱਲ ਹੈਗੀ ਆ ਕਿ ਇਸ ਇਮਾਰਤ ਨੂੰ ਪਹਿਲਾਂ ਵੀ ਕਈ ਹਮਲੇ ਹੋ ਚੁੱਕੇ ਸੀਗੇ ਅਤੇ ਉਸ ਤੋਂ ਬਾਅਦ ਜਦੋਂ ਅਹਿਮਦ ਸ਼ਾਹ ਦੁਰਾਨੀ ਦਾ ਰਾਜ ਆਉਂਦਾ ਉਹ ਦਰਬਾਰ ਸਾਹਿਬ ਦੀ ਜਿਹੜੀ ਇਮਾਰਤ ਹੁੰਦੀ ਹੈ ਇਹਨੂੰ ਬਰੂਦ ਨਾਲ ਉਡਾ ਦਿੰਦਾ ਅਤੇ ਸਾਰੀ ਇਮਾਰਤ ਤਹਿਸ ਨਹਿਸ ਹੋ ਜਾਂਦੀ ਹੈ। ਅਹਿਮਦ ਸ਼ਾਹ ਦੁਰਾਨੀ ਦੇ ਅਟੈਕ ਤੋਂ ਬਾਅਦ ਜੱਸਾ ਸਿੰਘ ਆਲੂਵਾਲੀਆ ਜਦੋਂ ਦਿੱਲੀ ਤੋਂ ਆ ਰਹੇ ਹੁੰਦੇ ਨੇ ਉਹ ਸਾਰੀ ਮਿਸਲਾਂ ਨੂੰ ਇਕਜੁੱਟ ਕਰ ਲੈਂਦੇ ਨੇ। ਇਕਜੁੱਟ ਕਰਨ ਤੋਂ ਬਾਅਦ ਫਿਰ ਇੱਕ ਫੈਸਲਾ ਕਰਦੇ ਨੇ ਕਿ ਹੁਣ ਅਸੀਂ ਦਰਬਾਰ ਸਾਹਿਬ ਦਾ ਜਿਹੜਾ ਪ੍ਰਬੰਧ ਹੈਗਾ ਦੁਬਾਰਾ ਸੰਭਾਲਣਾ ਅਤੇ ਦਰਬਾਰ ਸਾਹਿਬ ਦੀ ਮੁੜ ਅਸੀਂ ਉਸਾਰੀ ਕਰਾਉਣੀ ਹੈ। ਉਹ ਨਾ ਇੱਕ ਸੁਰ ਸਿੰਘ ਦਾ ਬੰਦਾ ਹੁੰਦਾ ਦੇਸਰਾਜ ਉਹਦੇ ਕੋਲ ਸਾਰਾ ਫੰਡ ਇਕੱਠਾ ਕਰਦੇ ਨੇ ਦਰਬਾਰ ਸਾਹਿਬ ਨੂੰ ਦੁਬਾਰਾ ਬਣਾਉਣ ਵਾਸਤੇ ਅਤੇ ਨਾਲ ਨਾਲ ਉਹਨੂੰ ਇੱਕ ਮੋਹਰ ਦੇ ਦਿੰਦੇ ਨੇ ਵੀ ਇਹਦੇ ਉੱਪਰ ਖਾਲਸਾ ਮੋਹਰ ਦਾ ਖਜ਼ਾਨਾ ਲਾਈ ਜਾਣਾ। ਜਿਵੇਂ ਜਿਵੇਂ ਫੰਡ ਇਕੱਠਾ ਹੁੰਦਾ ਸੀਗਾ ਅਤੇ ਉਹ ਸਾਰਾ ਖੰਡ ਖਾਲਸੇ ਖਜ਼ਾਨੇ 'ਚ ਪੈਂਦਾ ਰਹਿੰਦਾ ਸੀਗਾ ਅਤੇ ਉਸ ਫੰਡ ਦੇ ਨਾਲ ਫਿਰ ਦੁਬਾਰਾ ਦਰਬਾਰ ਸਾਹਿਬ ਦੀ ਉਸਾਰੀ ਕੀਤੀ ਹੋਈ ਆ। ਅਤੇ ਇਹਦੇ ਨਾਲ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਕਿ ਜੱਸਾ ਸਿੰਘ ਆਲੂਵਾਲੀਆ ਤਾਂ ਫੰਡ ਇਕੱਠਾ ਕਰਦੇ ਨੇ, ਉਸ ਤੋਂ ਬਾਅਦ ਰਣਜੀਤ ਸਿੰਘ ਦਾ ਰਾਜ ਆ ਜਾਂਦਾ। ਜਦੋਂ ਰਣਜੀਤ ਸਿੰਘ ਦਾ ਰਾਜ ਆਉਂਦਾ ਅਤੇ ਉਹ ਦਰਬਾਰ ਸਾਹਿਬ ਦੀ ਇਮਾਰਤ ਦਾ ਫਿਰ ਕੰਮ ਆਪਣੀ ਦੇਖ ਰੇਖ ਦੇ ਵਿੱਚ ਕਰਾਉਂਦੇ ਨੇ। ਰਣਜੀਤ ਸਿੰਘ ਦਾ ਰਾਜ ਨਹੀਂ ਸੀ, ਉਸ ਤੋਂ ਪਹਿਲਾਂ ਇੱਥੇ ਮਿਸਲਾਂ ਦਾ ਰਾਜ ਹੁੰਦਾ ਸੀਗਾ, ਵੱਖ ਵੱਖ ਮਿਸਲਾਂ ਅੰਮ੍ਰਿਤਸਰ ਦੇ ਉੱਪਰ ਰਾਜ ਕਰਦੀਆਂ ਹੁੰਦੀਆਂ ਸੀਗੀਆਂ। ਅਤੇ ਮੈਂ ਤੁਹਾਨੂੰ ਇਹਦੇ ਨਾਲ ਇੱਕ ਗੱਲ ਹੋਰ ਦੱਸ ਦਿੰਦਾ ਕਿ ਰਣਜੀਤ ਸਿੰਘ ਦਾ ਰਾਜ ਕਿਵੇਂ ਆਉਂਦਾ। ਸਭ ਤੋਂ ਪਹਿਲਾਂ ਭੰਗੀ ਮਿਸਲ ਦੀ ਇੱਕ ਤੋਪ ਹੁੰਦੀ, ਜਮਜਮਾ ਤੋਪ, ਉਸ ਤੋਪ ਨੂੰ ਆਪਣੇ ਕਬਜ਼ੇ ਅੰਦਰ ਲੈਂਦੇ ਨੇ ਕਿਉਂਕਿ ਉਹ ਜਿਹੜੀ ਭੰਗੀ ਮਿਸਲ ਹੁੰਦੀ ਹੈ ਨਾ ਜਿਹੜੀ ਜਮਜਮਾ ਤੋਪ ਹੁੰਦੀ ਹੈ ਮਤਲਬ ਐਡੀ ਖਤਰਨਾਕ ਤੋਪ ਮੰਨੀ ਗਈ ਹੈ, ਉਹਦੇ ਨਾਲ ਦੀ ਤੋਪ ਹੋਰ ਕੋਈ ਹੈ ਹੀ ਨਹੀਂ ਹੈ। ਉਹਨੂੰ ਚਲਾਉਣ ਵਾਸਤੇ ਕਈ ਬੰਦਿਆਂ ਦੀ ਜਿਹੜੀ ਉਹ ਜ਼ਰੂਰਤ ਪੈਂਦੀ ਹੁੰਦੀ ਸੀਗੀ ਅਤੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਹੁੰਦੇ ਨੇ ਉਹ ਭੰਗੀ ਮਿਸਲ ਦੀ ਜਿਹੜੀ ਜਮਜਮਾ ਤੋਪ ਹੁੰਦੀ ਹੈ ਪਹਿਲਾਂ ਉਹਨੂੰ ਕਬਜ਼ੇ ਵਿੱਚ ਲੈਂਦੇ ਨੇ, ਉਸ ਤੋਂ ਬਾਅਦ ਭੰਗੀ ਮਿਸਲ ਦੇ ਜਿਹੜਾ ਤੋਸ਼ੇ ਖਾਨਾ ਹੁੰਦਾ ਉਹਨੂੰ ਕਬਜ਼ੇ ਵਿੱਚ ਲੈਂਦੇ ਨੇ। ਮਤਲਬ ਐਵੇਂ ਕਰਕੇ ਫਿਰ ਅੰਮ੍ਰਿਤਸਰ 'ਤੇ ਆਪਣਾ ਰਾਜ ਕਾਇਮ ਕਰ ਲੈਂਦੇ ਨੇ, ਫਿਰ ਸਾਰਾ ਪ੍ਰਬੰਧ ਮਹਾਰਾਜਾ ਰਣਜੀਤ ਸਿੰਘ ਕੋਲ ਆ ਜਾਂਦਾ। ਹੁਣ ਇਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਅੱਜ 1 ਜਨਵਰੀ ਹੈ, ਜਿਵੇਂ ਕਿ ਤੁਹਾਨੂੰ ਪਤਾ ਪੰਜਾਬ 'ਚ ਬਹੁਤ ਠੰਡ ਪੈਂਦੀ ਹੈ ਅਤੇ ਇੱਥੇ ਦਰਬਾਰ ਸਾਹਿਬ ਦੇ ਜਿਹੜਾ ਬੁੰਗਾ ਰਾਮਗੜੀ ਹੈ ਉੱਥੇ ਬਹਿ ਕੇ ਅੱਗ ਸੇਕ ਰਹੇ ਹਾਂ। ਆਹ ਸਾਡੀ ਸੰਗਤ ਨਾਲ ਆਈ ਹੋਈ ਸੀਗੀ, ਇਹਨਾਂ ਨੂੰ ਠੰਡ ਲੱਗਣ ਲੱਗ ਗਈ ਅਤੇ ਬਾਬਾ ਜਿਹੜੇ ਸੇਵਾਦਾਰ ਨੇ ਉਹ ਕਹਿੰਦੇ ਖਾਲਸਾ ਜੀ ਤੁਸੀਂ ਅੱਗ ਸੇਕੋ ਨਾਲ ਨਾਲ ਇਤਿਹਾਸ ਦੱਸੋ। ਇੱਕ ਵਾਰ ਫਿਰ ਜਦੋਂ ਅਹਿਮਦ ਸ਼ਾਹ ਅਬਦਾਲੀ ਦਰਬਾਰ ਸਾਹਿਬ ਦੇ ਉੱਪਰ ਅਟੈਕ ਕਰਦਾ ਅਤੇ ਬਾਬਾ ਗੁਰਬਖਸ਼ ਸਿੰਘ ਆਪਣਾ 30 ਸਿੰਘਾਂ ਦਾ ਜੱਥਾ ਲੈ ਕੇ ਦਰਬਾਰ ਸਾਹਿਬ ਦੀ ਰੱਖਿਆ ਵਾਸਤੇ ਪਹੁੰਚਦੇ ਨੇ ਤਾਂ ਉਸੇ ਜੰਗ ਦੇ ਵਿੱਚ ਬਾਬਾ ਗੁਰਬਖਸ਼ ਸਿੰਘ ਅਤੇ ਉਹਨਾਂ ਦੇ ਨਾਲ ਦੇ 30 ਸਿੰਘ ਸ਼ਹੀਦ ਹੋ ਜਾਂਦੇ ਨੇ ਅਤੇ ਅਕਾਲ ਤਖ਼ਤ ਸਾਹਿਬ ਦੇ ਬਿਲਕੁਲ ਸਾਈਡ 'ਤੇ ਹੀ ਬਾਬਾ ਗੁਰਬਖਸ਼ ਸਿੰਘ ਦੀ ਜਿਹੜੀ ਆ ਯਾਦ। ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਵਾਲੀ ਸ਼ਹਿਰ ਦੇ ਲੰਗਰ ਛਕਾਂਗੇ। ਇਸ ਜਗ੍ਹਾ ਦੇ ਉੱਪਰ ਰੋਜ਼ਾਨਾ 1 ਤੋਂ 1.25 ਲੱਖ ਬੰਦਾ ਲੰਗਰ ਛਕਦਾ ਅਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਲੰਗਰ ਬਣਾਉਣ ਦੀ ਕੈਪੈਸਿਟੀ ਕਿੰਨੀ ਹੋਊਗੀ ਅਤੇ ਕਿੰਨੇ ਵਧੀਆ ਤਰੀਕੇ ਦੇ ਨਾਲ ਗੁਰਦੁਆਰੇ ਦਾ ਪ੍ਰਬੰਧ ਜਿਹੜੀ ਇੱਥੇ ਦੀ ਮੈਨੇਜਮੈਂਟ ਨੇ ਉਹ ਸੰਭਾਲਿਆ ਹੋਇਆ। Thank you.
ਜਿਹੜੀ ਹੁਣ ਦੀ ਇਮਾਰਤ ਤੁਸੀਂ ਦਰਬਾਰ ਸਾਹਿਬ ਦੀ ਵੇਖਦੇ ਪਏ ਹੋ ਇਹ ਗੁਰੂ ਸਾਹਿਬ ਦੇ ਟਾਈਮ ਦੀ ਨਹੀਂ ਹੈ। ਗੁਰੂ ਸਾਹਿਬ ਦੇ ਟਾਈਮ ਦੀ ਇਮਾਰਤ ਤਾਂ ਕਈ ਵਾਰੀ ਢਹਿ ਢੇਰੀ ਹੋ ਗਈ ਸੀਗੀ। ਜੱਸਾ ਸਿੰਘ ਆਲੂਵਾਲੀਆਂ ਨੇ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਾਈ ਸੀ। ਉਸ ਤੋਂ ਬਾਅਦ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਫੰਡ ਇਕੱਠਾ ਕਰਾਇਆ ਸੀਗਾ ਦਰਬਾਰ ਸਾਹਿਬ ਦੀ ਉਸਾਰੀ ਵਾਸਤੇ, ਅਤੇ ਉਸ ਤੋਂ ਬਾਅਦ ਫਿਰ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਉਂਦਾ ਉਹ ਗੁਰਦੁਆਰੇ ਦੀ ਸੇਵਾ ਆਪਣੇ ਅੰਦਰ ਲੈ ਲੈਂਦੇ, ਸਾਰਾ ਪ੍ਰਬੰਧ ਗੁਰਦੁਆਰੇ ਦਾ ਉਹ ਸੰਭਾਲਦੇ ਨੇ ਮਹਾਰਾਜਾ ਰਣਜੀਤ ਸਿੰਘ ਜੀ, ਅਤੇ ਉਹਨਾਂ ਨੇ ਹੀ ਇਹਦੇ ਉੱਪਰ ਸੋਨੇ ਦੀ ਸੇਵਾ ਕਰਾਈ ਸੀਗੀ। ਆਹ ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ 'ਤੇ। ਇਹਨਾਂ ਨੂੰ ਜਦੋਂ ਖਬਰ ਮਿਲਦੀ ਹੈ ਕਿ ਦਰਬਾਰ ਸਾਹਿਬ ਦੇ ਉੱਪਰ ਦੁਬਾਰਾ ਅਟੈਕ ਹੋਣ ਜਾ ਰਿਹਾ ਅਤੇ ਦਮਦਮਾ ਸਾਹਿਬ ਤੋਂ ਚੱਲਦੇ ਨੇ, ਅਤੇ ਇਹਨਾਂ ਦੀ ਉਮਰ 76 ਸਾਲ ਹੁੰਦੀ ਆ, 76 ਸਾਲ ਦੀ ਉਮਰ ਦੇ ਵਿੱਚ ਇਹ ਦਰਬਾਰ ਸਾਹਿਬ ਪਹੁੰਚ ਕੇ ਇਹਦੀ ਬੇਅਦਬੀ ਹੋਣ ਤੋਂ ਬਚਾਉਂਦੇ ਨੇ, ਅਤੇ ਪਿੰਡ ਦੇ ਬਾਹਰ ਹੀ ਦੁਸ਼ਮਣਾਂ ਵੱਲੋਂ ਘੇਰਾ ਪਾਇਆ ਜਾਂਦਾ ਇਹਨਾਂ ਨੂੰ, ਉੱਥੇ ਇਹਨਾਂ ਦੀ ਜੰਗ ਹੁੰਦੀ ਆ ਅਤੇ 76 ਸਾਲ ਦੀ ਉਮਰ ਦੇ ਵਿੱਚ ਇਹ ਸ਼ਹੀਦ ਹੋ ਜਾਂਦੇ ਨੇ ਬਾਬਾ ਦੀਪ ਸਿੰਘ ਜੀ। ਇਸ ਟਾਈਮ ਅਸੀਂ ਮੌਜੂਦ ਹਾਂ ਅਕਾਲ ਤਖ਼ਤ ਦੇ ਬਿਲਕੁਲ ਸਾਈਡ 'ਤੇ। ਆਹ ਜਿਹੜੀ ਤੁਸੀਂ ਇਮਾਰਤ ਵੇਖ ਰਹੇ ਹੋ ਜਦੋਂ 84 ਵਿੱਚ ਦਰਬਾਰ ਸਾਹਿਬ ਦੇ ਉੱਪਰ ਅਟੈਕ ਹੋਇਆ ਸੀਗਾ, ਅਤੇ ਅੱਜ ਵੀ ਉਹ ਗੋਲੀਆਂ ਦੇ ਜਿਹੜੇ ਨਿਸ਼ਾਨ ਨੇ ਮੌਜੂਦ ਨੇ। ਆਹ ਵੇਖੋ ਹੁਣ ਆਪਾਂ ਚੱਲਦੇ ਹਾਂ ਅਕਾਲ ਤਖ਼ਤ ਸਾਹਿਬ ਦੇ ਅੰਦਰ, ਦਰਸ਼ਨ ਕਰਦੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਦਰਬਾਰ ਸਾਹਿਬ ਆਉਂਦੇ ਨੇ ਅਤੇ ਉਹਨਾਂ ਨੂੰ ਇੱਥੇ ਅੰਦਰ ਨਹੀਂ ਆਉਣ ਦਿੱਤਾ ਜਾਂਦਾ, ਕਿਉਂਕਿ ਇੱਥੇ ਜਿਹੜਾ ਮਸੰਦਾਂ ਦਾ ਅਤੇ ਪੁਜਾਰੀਆਂ ਦਾ ਕਬਜ਼ਾ ਹੁੰਦਾ, ਅਤੇ ਇਸ ਜਗ੍ਹਾ ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਆ ਕੇ ਬੈਠ ਜਾਂਦੇ ਨੇ। ਉੱਥੇ ਥੜਾ ਸਾਹਿਬ ਬਣਿਆ ਹੋਇਆ, ਅਤੇ ਇਹ ਵੀ ਦੱਸਿਆ ਜਾਂਦਾ ਵੀ ਗੁਰੂ ਸਾਹਿਬ ਅਕਾਲ ਤਖ਼ਤ ਸਾਹਿਬ ਦੇ ਨਤਮਸਤਕ ਹੁੰਦੇ ਨੇ ਪਰ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ, ਅਤੇ ਇਹ ਜਿਹੜੀ ਜਗ੍ਹਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਥੇ ਉਹ ਆਏ ਨੇ। ਹਾਂਜੀ ਦੋਸਤੋ, ਅਸੀਂ ਦਰਸ਼ਨ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਵਾਲੀ ਸਾਈਡ 'ਤੇ ਆ ਗਏ ਹੋਏ ਹਾਂ, ਅਤੇ ਜਿਹੜੀ ਤੁਹਾਨੂੰ ਹਿਸਟਰੀ ਦੱਸੀ ਦਰਬਾਰ ਸਾਹਿਬ ਦੀ ਉਹ ਤਾਂ ਇੱਕ ਹਿੱਸਾ ਸੀ ਇਤਿਹਾਸ ਦਾ, ਅਤੇ ਹੋਰ ਵੀ ਬਹੁਤ ਵੱਡਾ ਇਤਿਹਾਸ ਦਰਬਾਰ ਸਾਹਿਬ ਦਾ, ਅਤੇ ਹੁਣ ਆਪਾਂ ਚੱਲਾਂਗੇ ਬਾਹਰ ਵਾਲੀ ਸਾਈਡ 'ਤੇ। ਲਓ ਜੀ ਹੁਣ ਸ਼ੂਜ਼ ਆਪਣੇ ਲੈ ਲਏ ਜੋੜਾ ਘਰ ਦੇ ਵਿੱਚੋਂ ਦੀ, ਹੁਣ ਆਪਾਂ ਸ਼ੂਜ਼ ਪਾ ਕੇ ਚੱਲਾਂਗੇ ਬਾਜ਼ਾਰ ਵਾਲੀ ਸਾਈਡ 'ਤੇ, ਅਤੇ ਅੰਮ੍ਰਿਤਸਰ ਸਾਹਿਬ ਦਾ ਸਾਰਾ ਬਾਜ਼ਾਰ ਅਸੀਂ ਘੁੰਮਾਂਗੇ ਅਤੇ ਨਾਲ ਦੇਖਾਂਗੇ ਅਤੇ ਖਾਣ ਪੀਣ ਨੂੰ ਕੀ ਕੀ ਆਈਟਮਾਂ ਮਿਲਦੀਆਂ। ਹੁਣ ਅਸੀਂ ਆ ਗਏ ਮਾਰਕੀਟ ਵਾਲੀ ਸਾਈਡ 'ਤੇ, ਅਤੇ ਇਹਨਾਂ ਨੂੰ ਪੁੱਛਦੇ ਆਪਾਂ ਕੀ ਲੈਣਾ, ਕੀ ਲੈਣਾ ਮਾਰਕੀਟ ਤੋਂ? ਸੌਫਟੀ ਜੋ ਤੇ ਦਰਬਾਰ ਸਾਹਿਬ ਉਹਨਾਂ ਪਹਿਲੀ ਦੁਕਾਨ ਹੈ, ਸੌਫਟੀ ਜ਼ਰੂਰ ਖਾ ਕੇ ਜਾ। ਅੱਛਾ ਅੱਛਾ, ਤੇ ਤੁਸੀਂ ਮੈਂ ਲੈਣਾ ਚਾਹੀ ਪੰਜਾਬੀ ਚੱਪਲ, ਇੱਥੋਂ ਦੀ ਬੜੀ ਫੇਮਸ ਹੈਗੀ ਅੰਮ੍ਰਿਤਸਰ ਦੀ, ਉਹ ਦੇਖਦੇ ਆ ਹੁਣ ਤੇ ਲੈਂਦੇ ਆ। ਓਏ ਹੋਏ, ਤੇ ਜਗਰੂਪ ਨੇ ਪੁੱਛਿਆ ਜਗਰੂਪ ਕੀ ਲੈਣਾ? ਸੌਫਟੀ। ਸੌਫਟੀ ਲੈਣੀ ਯਾਰ, ਸੌਫਟੀ ਗੈਂਗ ਆ ਇਧਰ ਦੇਖੋ, ਆ ਗਈਆਂ ਜੋ ਕਟਿਪ ਤੋਂ। ਇਹਦੇ ਇਹਦਾ ਟੇਸਟ ਵਧੀਆ ਹੁੰਦਾ ਸਭ ਤੋਂ ਵਧੀਆ? ਅੱਛਾ, ਆਹ ਵੇਖੋ ਜੀ ਅੰਮ੍ਰਿਤਸਰ ਦਾ ਮਸ਼ਹੂਰ ਕੜਾਈ ਵਾਲਾ ਦੁੱਧ, ਕਿੰਨੇ ਦਾ ਗਲਾਸ ਆ ਵੀਰੇ? ਇੱਕ ਗਲਾਸ ਦਿਓ ਇੱਕ। ਆਹ ਵੇਖੋ ਜੀ ਕੜਾਈ ਦੇ ਵਿੱਚ ਪੂਰਾ ਤਿਆਰ ਹੋ ਰਿਹਾ, ਕੇਸਰ ਕੁਸਰ ਇਹਨਾਂ ਨੇ ਪਾਈ ਹੋਈ ਆ। ਆਹ ਲਓ ਜੀ ਸਾਡਾ ਦੁੱਧ ਲੱਗ ਗਿਆ ਗਰਮਾ ਗਰਮ। ਓਏ ਹੋਏ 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 ਕਮਾਲ ਯਾਰ, ਇਹ ਅੰਮ੍ਰਿਤਸਰ ਦੀਆਂ ਨਾ ਬੜੀਆਂ ਬੜੀਆਂ ਮਸ਼ਹੂਰ ਹੁੰਦੀਆਂ ਨੇ, ਇਸ 'ਤੇ ਗਾਣੇ ਵੀ ਬੜੇ ਬਣੇ ਨੇ ਕਿ ਅੰਮ੍ਰਿਤਸਰ ਦੀ ਬੜੀਆਂ ਵੇ ਮੈਂ ਖਾਣੀ ਆ, ਤੇ ਇਹ ਵੀਰ ਤੋਂ ਪੁੱਛਦੇ ਆ ਯਾਰ ਕਾਹਦੀਆਂ ਬਣੀਆਂ ਹੁੰਦੀਆਂ ਨੇ ਬੜੀਆਂ? ਵੀਰ ਜੀ ਇਹ ਮਾਂ ਦੀ ਦਾਲ ਦੀ ਹੈਗੀਆਂ ਨੇ, ਇੱਕ ਤੇ ਆਪਣੇ ਤੋਂ ਇੱਕ ਮੂੰਗ ਦਾਲ ਦੀ ਹੁੰਦੀ ਹੈ। ਅੱਛਾ, ਜਿਹੜੀ ਮਾਂ ਦੀ ਦਾਲ ਦੀ ਆ ਉਹਦੇ ਵਿੱਚ ਮੀਡੀਅਮ ਮਸਾਲਾ ਵੀ ਮਿਲ ਜਾਏਗਾ ਤੁਹਾਨੂੰ, ਠੀਕ ਹੈ, ਜੇ ਕੋਈ ਜ਼ਿਆਦਾ ਸਪਾਈਸੀ ਖਾਂਦਾ ਉਹ ਵੀ ਮਿਲ ਜਾਏਗਾ। ਇਹ ਵੀਰ ਦੀ ਦੁਕਾਨ ਨਾ ਬਿਲਕੁਲ ਦਰਬਾਰ ਸਾਹਿਬ ਤੁਸੀਂ ਜਾਓਗੇ ਤੇ ਗਲਿਆਰੇ ਵਾਲੀ ਸਾਈਡ ਜਾਓਗੇ ਉੱਥੇ ਹੈਗੀ ਹੈ, ਤੇ ਇਹਦੇ ਕੋਲ ਆ ਕੇ ਬੜੀਆਂ ਜ਼ਰੂਰ ਲਿਓ, ਇਹਦੀ ਬੜੀਆਂ ਬਹੁਤ ਵਧੀਆ ਨੇ ਬਾਈ ਦੀਆਂ।